Saint Soldier Educational Society, in 7th decade of eventful educational legacy, has now ventured successfully into the technical education and engineering arena by establishing state-of-art Polytechnic College in Jalandhar. The aim of the chairman Anil Chopra of the group and vice chairperson Shrimati Sangeeta Chopra is to cater to the rural youth around its vicinity with quality technical education, so that on completion of their diploma courses, they are immediately engaged in technically skilled jobs. Saint Soldier Institute of Pharmacy and Polytechnic, situated on Jalandhar-Amritsar Highway, was established in 2008, and it provides diploma courses in computer science and engineering, electronics and communication engineering, civil engineering, mechanical engineering, electrical engineering, tools and die making, and 2 years diploma in pharmacy. The institute is spread over vast area of 52 acres of land and has a cool atmosphere for students to learn. The students are trained in such a way that they develop the required skill set, and they are placed in major companies like ICICI Bank, Sonalika Tractors, Swaraj Tractors, Wipro and HCL. Myself Dr. Kirpal Singh Puller, Director, Saint Soldier Institute of Pharmacy and Polytechnic Jalandhar। इस संस्था में जो ਵੱਖ-ਵੱਖ डिप्लोमा कोर्स चलाए जाते हैं उन्होंने सिविल इंजीनियरिंग, मकैनिकल इंजीनियरिंग, इलैक्ट्रीकल इंजीनियरिंग, कंप्यूटर साइंस एंड इंजीनियरिंग, ECE एंड डिप्लोमा इन मैडिकल लैब टैक्नोलॉजी, ये कोर्स ਵੱਖ-ਵੱਖ चलाए जाते हैं। ये सारे ही कोर्स है जो ऑल इंडिया काउंसिल फॉर टेक्निकल एजुकेशन न्यू दिल्ली तो अप्रूवड हैं ਤੇ ਇਹਨਾਂ ਦੀ ਐਫੀਲੀਏਸ਼ਨ ਪੰਜਾਬ ਸਟੇਟ ਬੋਰਡ ਆਫ ਟੈਕਨੀਕਲ ਐਜੂਕੇਸ਼ਨ ਚੰਡੀਗੜ੍ਹ ਨਾਲ ਹੈ। ਇਹ ਜੋ ਕੋਰਸ ਵੱਖ-ਵੱਖ ਚਲਾਏ ਜਾਂਦੇ ਹਨ, ਇਹਨਾਂ ਵਿੱਚ ਜੋ ਬੱਚਿਆਂ ਨੇ 10ਵੀਂ ਕੀਤੀ ਹੈ ਮੈਥ, ਸਾਇੰਸ ਐਂਡ ਇੰਗਲਿਸ਼ ਵਿੱਚ, ਦੇ ਕੈਨ ਗੈਟ ਐਡਮਿਸ਼ਨ ਇਨ ਫਸਟ ਈਅਰ। ਐਂਡ ਜਿਹੜੇ ਬੱਚਿਆਂ ਨੇ +2 ਕੀਤੀ ਹੈ ਨਾਨ ਮੈਡੀਕਲ ਜਾਂ 2 ਸਾਲ ਦੀ ITI ਕੀਤੀ ਹੈ ਜਾਂ ਵੋਕੇਸ਼ਨਲ ਸਬਜੈਕਟ ਨਾਲ ਉਹਨਾਂ ਨੇ +2 ਕੀਤੀ ਆ, ਦੇ ਕੈਨ ਗੈਟ ਐਡਮਿਸ਼ਨ ਇਨ 3rd ਸਮੈਸਟਰ ਥਰੂ ਲੀਡ ਐਂਟਰੀ। ਵਿਦਿਆਰਥੀਆਂ ਨੂੰ ਪੜ੍ਹਾਉਣ ਵਾਸਤੇ ਬਹੁਤ ਹੀ ਡੈਡੀਕੇਟਡ ਅਤੇ ਕੁਆਲੀਫਾਈਡ ਸਟਾਫ ਸਾਡੇ ਕੋਲ ਹੈਗਾ ਆ। ਵੈਲ ਇਕੁਇਪਡ ਜੋ ਲੈਬਸ ਹੈਗੀਆਂ ਆ, ਵਰਕਸ਼ਾਪਸ ਹੈਗੀਆਂ, ਤਾਂ ਵਿਦਿਆਰਥੀਆਂ ਦੀ ਪੂਰੀ ਉਹਨਾਂ ਦੀ ਪੜ੍ਹਾਈ ਦਾ ਧਿਆਨ ਰੱਖਿਆ ਜਾਂਦਾ ਆ। ਵਿਦਿਆਰਥੀਆਂ ਨੂੰ ਇੰਡਸਟਰੀਅਲ ਟ੍ਰੇਨਿੰਗ ਅਤੇ ਮਾਈਨਰ ਪ੍ਰੋਜੈਕਟ, ਮੇਜਰ ਪ੍ਰੋਜੈਕਟ, ਆਪਾਂ ਜੋ ਇੰਡਸਟਰੀ ਹੈਗੀ ਆ ਸਾਡੀ ਸਾਡੇ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ, ਉੱਥੇ ਬੱਚੇ ਭੇਜੇ ਜਾਂਦੇ ਹਨ ਅਤੇ ਉਹਨਾਂ ਨੂੰ ਪ੍ਰੋਪਰ ਉਹਦਾ ਫੋਲੋਅਪ ਵੀ ਕੀਤਾ ਜਾਂਦਾ ਆ। ਵਿਦਿਆਰਥੀਆਂ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਉਹਨਾਂ ਨੂੰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਅਤੇ ਕੋ ਕਰਿਕੂਲਰ ਐਕਟੀਵਿਟੀਜ਼ ਉਹਨਾਂ ਵਿੱਚ ਭਾਗ ਦਿਵਾਇਆ ਜਾਂਦਾ, ਜਿਹਦੇ ਵਿੱਚ ਸੰਸਥਾ ਲੈਵਲ 'ਤੇ ਫਰੈਸ਼ਰ ਪਾਰਟੀ, ਫੇਅਰਵੈਲ ਪਾਰਟੀ, ਐਲੂਮਨੀ ਮੀਟ, ਸਪੋਰਟਸ ਕਾਰਨੀਵਲ, PTI ਗੇਮਸ ਹੋ ਗਿਆ, ਯੂਥ ਫੈਸਟੀਵਲ, ਵੱਖ-ਵੱਖ ਐਕਟੀਵਿਟੀਜ਼ ਹੈਗੀਆਂ ਉਹਨਾਂ ਵਿੱਚ ਭਾਗ ਦਿਵਾਇਆ ਜਾਂਦਾ। ਇਹਦੇ ਨਾਲ ਵਿਦਿਆਰਥੀਆਂ ਨੂੰ ਸੈਮੀਨਾਰਸ, ਕਾਨਫਰੰਸ ਐਂਡ ਜੋ ਸਪੈਸ਼ਲ ਲੈਕਚਰਸ ਹੈ ਉਹਨਾਂ ਦਵਾਏ ਜਾਂਦੇ ਆ ਤਾਂ ਕਿ ਵਿਦਿਆਰਥੀਆਂ ਦੀ ਓਵਰਆਲ ਡਿਵੈਲਪਮੈਂਟ ਹੋ ਸਕੇ ਅਤੇ ਵਿਦਿਆਰਥੀਆਂ ਦਾ ਐਕਸਪੋਜ਼ਰ ਹੋਰ ਵੀ ਵਧੀਆ ਹੋ ਸਕੇ ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜੋ ਵਿਦਿਆਰਥੀਆਂ ਟ੍ਰੇਨਿੰਗ ਕਰਕੇ ਆਉਂਦੇ ਆ ਉਹਨਾਂ ਦੀ ਪਲੇਸਮੈਂਟ ਬਹੁਤ ਹੀ ਅੱਛੇ ਸੈਕਟਰ 'ਚ ਕਰਾਈ ਜਾਂਦੀ ਹੈ ਵਿਦਨ ਪੰਜਾਬ ਐਂਡ ਆਊਟਸਾਈਡ ਪੰਜਾਬ। ਉਹ 'ਚ ਬੈਂਕਸ ਵੀ ਆ ਜਾਂਦੇ, ਜਿੱਦਾਂ ICICI ਬੈਂਕ ਦੀ ਮੈਂ ਗੱਲ ਕਰਾਂ, ਸੋਨਾਲਿਕਾ ਦੀ ਗੱਲ ਕਰਾਂ, ਸਵਰਾਜ ਮਾਜਦਾ ਦੀ ਗੱਲ ਕਰਾਂ, ਡੈਲ ਕੰਪਨੀ ਦੀ ਗੱਲ ਕਰਾਂ। ਇਸ ਤਰ੍ਹਾਂ ਵੱਖ-ਵੱਖ ਲੀਡਿੰਗ ਇੰਡਸਟਰੀਜ਼ ਹੈਗੀਆਂ ਜੋ ਪੰਜਾਬ ਜਾਂ ਪੰਜਾਬ ਤੋਂ ਬਾਹਰ ਹੈਗੀਆਂ, ਉਹਨਾਂ 'ਚ ਵਿਦਿਆਰਥੀਆਂ ਦੀ ਪਲੇਸਮੈਂਟ ਕਰਾਈ ਜਾਂਦੀ ਹੈ ਅਤੇ ਵਿਦਿਆਰਥੀ ਆਪਣਾ ਇੱਕ ਵਧੀਆ ਫਿਊਚਰ ਸੈਟਅਪ ਕਰ ਪਾਉਂਦੇ ਆ। ਜੋ ਮੈਨੇਜਮੈਂਟ ਵੱਲੋਂ ਮਾਸਟਰ ਰਾਜ ਕੰਵਰ ਚੋਪੜਾ ਮੈਮੋਰੀਅਲ ਸਕੋਲਰਸ਼ਿਪ ਵੀ ਸਥਾਪਿਤ ਕੀਤਾ ਗਿਆ, ਜਿਹਦੀ ਰਾਸ਼ੀ 1 ਕਰੋੜ ਹੈਗੀ ਆ। ਇਹ ਜੋ ਵੀਕਰ ਸੈਕਸ਼ਨ ਦੇ ਬੱਚੇ ਹੈਗੇ ਆ ਉਹਨਾਂ ਦੀ ਹੈਲਪ ਵਾਸਤੇ ਆ, ਜਾਂ ਜੋ ਬ੍ਰਿਲੀਅੰਟ ਸਟੂਡੈਂਟਸ ਹੈਗੇ ਆ ਉਹਨਾਂ ਦੀ ਹੈਲਪ ਵਾਸਤੇ ਇਹ ਸਾਰੀ ਰਾਸ਼ੀ ਵਰਤੀ ਜਾਂਦੀ ਆ। ਇਹਦੇ ਨਾਲ ਸੰਸਥਾ ਜੋ ਹੈਗੀ ਆ ਬੱਸ ਸਰਵਿਸ ਜੋ ਮੈਨੇਜਮੈਂਟ ਵੱਲੋਂ ਟੋਟਲ ਫ੍ਰੀ ਆਫ ਕਾਸਟ ਪ੍ਰੋਵਾਈਡ ਕਰੇਗੀ ਬੱਚਿਆਂ ਨੂੰ, ਤਾਂ ਜੋ ਦੂਰੋਂ ਨੇੜੇ ਆਉਣ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਹੋ ਸਕੇ ਅਤੇ ਆਪਣੀ ਪੜ੍ਹਾਈ ਨੂੰ ਨਿਰਵਿਘਨ ਉਹ ਪੂਰਾ ਕਰ ਸਕਣ, ਸਮੇਂ 'ਤੇ ਕਾਲਜ ਪਹੁੰਚ ਸਕਣ, ਸਮੇਂ 'ਤੇ ਆਪਣੇ ਘਰ ਪਹੁੰਚ ਸਕਣ। ਇਸ ਕਰਕੇ ਵਿਦਿਆਰਥੀਆਂ ਦੀ ਹਰ ਫੈਸਿਲਿਟੀ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਪੜ੍ਹਾਈ ਵਿੱਚ ਕਿਸੇ ਤਰ੍ਹਾਂ ਦੀ ਵੀ ਉਹਨੂੰ ਮੁਸ਼ਕਿਲ ਨਾ ਆਵੇ। ਇਸ ਕਰਕੇ ਮੈਂ ਸਾਰੇ ਜੋ ਵਿਦਿਆਰਥੀ ਹੈਗੇ ਜੋ ਐਡਮਿਸ਼ਨ ਲੈਣਾ ਚਾਹੁੰਦੇ ਆ ਫਸਟ ਈਅਰ ਵਿੱਚ ਜਾਂ ਲੀਟ ਐਂਟਰੀ ਦੇ ਥਰੂ ਐਡਮਿਸ਼ਨ ਲੈਣਾ ਚਾਹੁੰਦੇ ਆ,
ਉਹਨਾਂ ਸਾਰਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੇ ਸੇਂਟ ਸੋਲਜਰ ਗਰੁੱਪ ਆਫ ਇੰਸਟੀਟਿਊਸ਼ਨ ਦਾ ਪਾਰਟ ਬਣੋ, ਇਸ ਫੈਮਿਲੀ ਜਾ ਕੇ ਜੁਆਇਨ ਕਰੋ ਤੇ ਆਪਣਾ ਵਧੀਆ ਫਿਊਚਰ ਸੈਟਅਪ ਕਰਕੇ ਇੱਕ ਵਧੀਆ ਨੌਕਰੀ ਲੈ ਕੇ ਆਪਣਾ ਤੇ ਆਪਣੇ ਪੇਰੈਂਟਸ ਦਾ ਜੋ ਫਿਊਚਰ ਆ ਉਹ ਸੁਰੱਖਿਅਤ ਕਰ ਸਕੋ। ਥੈਂਕ ਯੂ। The admissions are open. Contact 94649 95233 and 70092 47738.